ਹੈਲੋ ਦੋਸਤੋ, ਸਵਾਗਤ ਹੈ ਦੋਸਤੋ ਤੁਹਾਡਾ ਮੇਰੇ ਚੈਨਲ ਦੇ ਵਿੱਚ। ਦੋਸਤੋ, ਜਦੋਂ ਤੁਸੀਂ ਕੋਈ ਵੀ ਨਰਸਰੀ ਤੋਂ ਨਿਊ ਗੁਲਾਬ ਲਿਆਉਂਦੇ ਹੋ ਉਸ ਦੀ ਕਿੱਦਾਂ ਕੇਅਰ ਕਰਨੀ ਹੈ ਅੱਜ ਮੈਂ ਇਸ ਵੀਡੀਓ ਵਿੱਚ ਦੱਸਾਂਗਾ। ਜਾਂ ਅਗਰ ਤੁਸੀਂ ਕੋਈ ਨਿਊ ਗੁਲਾਬ ਆਪਣੇ ਘਰ ਵਿੱਚ ਲਗਾਇਆ ਹੈ ਉਸ ਦੀ ਕਿਵੇਂ ਕੇਅਰ ਕਰਨੀ ਹੈ, ਉਸ ਤੋਂ ਕਿਵੇਂ ਜ਼ਿਆਦਾ ਸ਼ੂਟਸ ਲੈਣੀਆਂ ਹੈ। ਸਭ ਤੋਂ ਪਹਿਲਾਂ ਤਾਂ ਦੋਸਤੋ, ਜਦੋਂ ਤੁਸੀਂ ਨਰਸਰੀ ਤੋਂ ਨਿਊ ਗੁਲਾਬ ਦਾ ਪਲਾਂਟ ਲਿਆਉਂਦੇ ਹੋ ਜਾਂ ਘਰ ਦੇ ਵਿੱਚ ਤੁਹਾਡੇ ਛੋਟਾ ਗੁਲਾਬ ਦਾ ਪਲਾਂਟ ਲੱਗਾ ਹੈ, ਤੁਸੀਂ ਉਸ ਦਾ ਗ੍ਰਾਫਟਡ ਏਰੀਆ ਚੈੱਕ ਕਰਨਾ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਸ ਗੁਲਾਬ ਦੇ ਇਸ ਜਗ੍ਹਾ ਤੋਂ ਗ੍ਰਾਫਟ ਹੋਇਆ ਹੈ। ਇਹ ਇੱਕ ਜੰਗਲੀ ਗੁਲਾਬ ਦਾ ਜੜ ਹੈ। ਇਸ ਦੀ ਗ੍ਰਾਫਟਿੰਗ ਜੋ ਹੋਈ ਹੈ ਇਸ ਜਗ੍ਹਾ ਤੋਂ ਹੋਈ ਹੈ। ਤੁਸੀਂ ਗ੍ਰਾਫਟਿੰਗ ਦੇ ਥੱਲਿਓਂ ਕੋਈ ਵੀ ਨਵੀਂ ਟਾਹਣੀ ਨਹੀਂ ਨਿਕਲਣ ਦੇਣੀ ਹੈ। ਤੁਹਾਡਾ ਗ੍ਰਾਫਟਡ ਤੋਂ ਥੱਲੜਾ ਪਾਰਟ ਬਿਲਕੁਲ ਸਾਫ਼ ਚਾਹੀਦਾ ਹੈ। ਜਿਵੇਂ ਦੇਖ ਸਕਦੇ ਹੋ ਤੁਸੀਂ, ਮੇਰੇ ਇਸ ਗੁਲਾਬ ਦੀ ਇਸ ਜਗ੍ਹਾ ਤੇ ਗ੍ਰਾਫਟਡ ਹੋਈ ਹੈ, ਗ੍ਰਾਫਟਿੰਗ ਹੋਈ ਹੈ। ਇਸ ਤੋਂ ਨੀਚਿਓਂ ਕੋਈ ਟਾਹਣੀ ਨਹੀਂ ਆਣੀ ਚਾਹੀਦੀ ਹੈ। ਜੋ ਵੀ ਟਾਹਣੀਆਂ ਇਸ ਦੇ ਉੱਪਰ ਇਸ ਤਰ੍ਹਾਂ ਹੋਣੀਆਂ ਚਾਹੀਦੀਆਂ ਹਨ। ਅਗਰ ਤੁਸੀਂ ਅਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਜਾਂ ਮੇਰੇ ਚੈਨਲ 'ਚ ਪਹਿਲੀ ਵਾਰ ਆ ਰਹੇ ਹੋ ਤਾਂ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅਗਲੀ ਗੱਲ ਦੋਸਤੋ, ਗੁਲਾਬ ਦੇ ਵਿੱਚ ਬਲਾਈਂਡ ਸ਼ੂਟ ਬਹੁਤ ਨਿਕਲਦੀਆਂ ਹਨ। ਜਿਵੇਂ ਕਿ ਇੱਕ ਟਾਹਣੀ, ਇਹ ਟਾਹਣੀ ਹੈ, ਇਹ ਉੱਪਰੋਂ ਬੰਦ ਹੋ ਗਈ ਹੈ ਇਸ ਦੀ ਗਰੋਥ ਹੋਣੀ। ਨਾ ਹੀ ਸਾਈਡਾਂ ਤੋਂ ਨਵੀਆਂ ਟਾਹਣੀਆਂ ਨਿਕਲ ਰਹੀਆਂ ਹਨ, ਨਾ ਹੀ ਇਸ ਦੀ ਹੋਰ ਗਰੋਥ ਹੋ ਰਹੀ ਹੈ। ਉਸ ਨੂੰ ਬਲਾਈਂਡ ਸ਼ੂਟ ਕਹਿੰਦੇ ਹਨ। ਉਸ ਦੀ ਬਲਾਈਂਡ ਸ਼ੂਟ ਨੂੰ ਅਸੀਂ ਕਿਵੇਂ ਖ਼ਤਮ ਕਰਨਾ ਹੈ ਅੱਜ ਮੈਂ ਤੁਹਾਨੂੰ ਦੱਸਾਂਗਾ ਇਸ ਵੀਡੀਓ ਵਿੱਚ। ਦੋਸਤੋ, ਉਸ ਤੋਂ ਪਹਿਲਾਂ ਦੇਖੋ, ਇਹ ਮੇਰਾ ਅਗਰ ਤਾਂ ਤੁਸੀਂ ਨਿਊ ਪਲਾਂਟ ਲਿਆਂਦਾ ਹੈ ਨਰਸਰੀ ਤੋਂ, ਉਸ ਦੇ ਉੱਤੇ ਗੁਲਾਬ ਦੇ ਫੁੱਲ ਖਿੜੇ ਹੋਏ ਹਨ, ਉਸ ਨੂੰ ਕੱਟ ਦਿਓ। ਕੱਟਣਾ ਤੁਸੀਂ ਕਿਸ ਜਗ੍ਹਾ ਤੋਂ ਹੈ, ਜਿਵੇਂ ਇਹ ਤੁਹਾਡਾ ਗੁਲਾਬ ਦਾ ਪਲਾਂਟ ਹੈ, ਇਸ ਦੇ ਉੱਪਰ ਤੁਸੀਂ 3 ਪੱਤੇ ਦੇਖਣੇ ਹਨ। ਜਿਵੇਂ 1 2 3 ਇਹ ਪੱਤੇ ਦੇਖ ਲਏ ਤੁਸੀਂ। ਇਸ ਨੂੰ ਤੁਸੀਂ ਇਸ ਜਗ੍ਹਾ ਤੋਂ ਕੱਟ ਦੇਣਾ ਹੈ। 3 ਪੱਤੇ ਛੱਡ ਕੇ ਇਸ ਦੀ ਕਟਿੰਗ ਕਰ ਦੇਣੀ ਹੈ। ਇਹ ਦੇਖੋ, ਠੀਕ ਆ ਜੀ। ਉਸੇ ਤਰ੍ਹਾਂ ਇਸ ਵਿੱਚ ਕਰਨਾ ਹੈ 1 2 3। ਇਹ ਦੇਖੋ, ਹੁਣ ਇਸ ਦੇ ਵਿੱਚ ਮਲਟੀਪਲ ਟਾਹਣੀਆਂ, ਮਲਟੀਪਲ ਸ਼ੂਟਸ ਆਉਣਗੀਆਂ ਤੇ ਇਸ ਦੇ ਉੱਤੇ ਜ਼ਿਆਦਾ ਫਲਾਵਰਿੰਗ ਹੋਵੇਗੀ ਤੇ ਤੁਹਾਡਾ ਪਲਾਂਟ ਵੀ ਥੋੜਾ ਬੁਸ਼ੀ ਲੱਗੇਗਾ ਤੇ ਬੜਾ ਲੱਗੇਗਾ। ਉਸ ਤੋਂ ਬਾਅਦ ਕਟਿੰਗ ਕਰਨੇ ਤੋਂ ਬਾਅਦ ਜਦੋਂ ਵੀ ਤੁਸੀਂ, ਤੁਹਾਡਾ ਬੈਗ ਇਸ ਤਰ੍ਹਾਂ ਦੇ ਗਰੋਇੰਗ ਬੈਗ 'ਚ ਹੈ ਤੁਹਾਡਾ ਪਲਾਂਟ, ਉਸ ਦੇ ਲਈ ਤੁਸੀਂ ਆਪਣੇ ਪਲਾਂਟ ਦੀ ਸਾਈਜ਼ ਦੇ ਹਿਸਾਬ ਦੇ ਨਾਲ ਤੁਸੀਂ ਗਮਲਾ ਯੂਜ਼ ਕਰਨਾ ਹੈ। ਇਹ ਨਹੀਂ ਤੁਹਾਡਾ ਪਲਾਂਟ ਇਸ ਤਰ੍ਹਾਂ ਦਾ ਹੋਵੇ ਨਿੱਕਾ ਜਿਹਾ ਤੇ ਤੁਸੀਂ ਗਮਲਾ ਇਸ ਦੇ ਲਈ 14 ਤੋਂ 15 ਇੰਚ ਦਾ ਲੈ ਲਓ। ਇਹ ਦੇਖੋ, ਜਿਵੇਂ ਕਿ ਇਹ ਮੇਰਾ ਛੋਟਾ ਜਿਹਾ ਪਲਾਂਟ ਹੈ, ਇਸ ਦੇ ਲਈ ਮੈਂ 8 ਤੋਂ 10 ਇੰਚ ਦਾ ਹੀ ਗਮਲਾ ਯੂਜ਼ ਕੀਤਾ ਹੈ। ਉਸ ਦੇ ਵਿੱਚ ਪਲਾਂਟ ਅੱਛੀ ਤਰ੍ਹਾਂ ਚੱਲੇਗਾ ਕਿਉਂਕਿ ਇਸ ਦੇ ਵਿੱਚ ਜੜ੍ਹਾਂ ਥੋੜ੍ਹੀਆਂ ਹੁੰਦੀਆਂ ਹਨ। ਮਿੱਟੀ ਜ਼ਿਆਦਾ ਦੇ ਵਿੱਚ ਲਗਾ ਦੋਗੇ ਤੁਸੀਂ ਤਾਂ ਇਸ ਦੇ ਵਿੱਚ ਫੰਗਸ ਪੈਦਾ ਹੋ ਜਾਵੇਗੀ। ਇਹ ਤੁਸੀਂ ਦੇਖ ਸਕਦੇ ਹੋ, ਇਸ ਦੇ ਉੱਪਰ ਗੁਲਾਬ ਦੇ ਫੁੱਲ ਸੀਗੇ, ਉਹ ਮੈਂ ਕੱਟ ਦਿੱਤੇ ਹਨ ਕਿਉਂਕਿ ਉਹ ਐਨਰਜੀ ਸਾਰੀ ਖ਼ਤਮ ਕਰ ਰਹੇ ਸੀ ਪਲਾਂਟ ਦੀ। ਪਲਾਂਟ ਦੇ ਵਿੱਚ ਮਿੱਟੀ ਘੱਟ ਹੈ, ਖਾਦ ਘੱਟ ਹੈ, ਇਸ ਦੇ ਲਈ ਹੁਣ ਇਸ ਦੇ ਉੱਪਰ ਨਵੀਆਂ ਟਾਹਣੀਆਂ ਆਉਣਗੀਆਂ ਤੇ ਉਸ ਦੇ ਉੱਪਰ ਜ਼ਿਆਦਾ ਫਲਾਵਰਿੰਗ ਹੋਵੇਗੀ। ਇਹ ਦੇਖ ਸਕਦੇ ਹੋ ਤੁਸੀਂ। ਅਗਰ ਤੁਸੀਂ ਗਮਲੇ ਵਿੱਚ ਆਪਣੇ ਘਰ ਵਿੱਚ ਛੋਟਾ ਗੁਲਾਬ ਲਗਾਇਆ ਹੈ, ਉਸ ਦੀ ਗੁਡਾਈ ਜ਼ਰੂਰ ਕਰੋ ਤੁਸੀਂ। ਇਹ ਦੇਖੋ, ਇਸ ਤਰ੍ਹਾਂ ਗੁਡਾਈ ਕਰਕੇ ਦੋਸਤੋ ਤੁਸੀਂ ਇਸ ਦੇ ਵਿੱਚ ਆਰਗੈਨਿਕ ਫਰਟੀਲਾਈਜ਼ਰ ਯੂਜ਼ ਕਰੋ। ਜਿਵੇਂ ਕਿ ਤੁਸੀਂ ਇਸ ਦੇ ਵਿੱਚ ਰੂੜੀ ਖਾਦ, ਗੋਹੇ ਦੀ ਖਾਦ, ਗੋਬਰ ਦੀ ਖਾਦ ਸੜੀ ਹੋਈ ਯੂਜ਼ ਕਰ ਸਕਦੇ ਹੋ। ਜਾਂ ਇਸ ਦੇ ਵਿੱਚ ਤੁਸੀਂ ਚਾਹ ਪੱਤੀ ਦਾ ਪਾਣੀ, ਵੇਸਟ ਚਾਹ ਪੱਤੀ ਜਾਂ ਕੌਫੀ ਦਾ ਪਾਣੀ ਯੂਜ਼ ਕਰ ਸਕਦੇ ਹੋ। ਕੈਮੀਕਲ ਜਿੰਨੇ ਵੀ ਫਰਟੀਲਾਈਜ਼ਰ ਹੈ, NPK DAP, ਉਸ ਤੋਂ ਥੋੜ੍ਹਾ ਇਸ ਨੂੰ ਬਚਾ ਕੇ ਰੱਖੋ ਕਿਉਂਕਿ ਇਹ ਅਜੇ ਛੋਟਾ ਪਲਾਂਟ ਹੈ। ਅਗਰ ਤੁਹਾਡੇ ਕੋਲ ਥੋੜ੍ਹਾ ਜਿਹਾ ਵੀ ਜ਼ਿਆਦਾ ਕੈਮੀਕਲ ਫਰਟੀਲਾਈਜ਼ਰ ਪੈ ਗਿਆ ਤਾਂ ਤੁਹਾਡਾ ਪਲਾਂਟ ਖਰਾਬ ਹੋ ਜਾਵੇਗਾ, ਸੜ ਜਾਵੇਗਾ। ਫੰਗਸ ਤੋਂ ਬਚਾਉਣ ਲਈ ਇਸ ਦੇ ਵਿੱਚ ਤੁਸੀਂ ਐਂਟੀ ਫੰਗਲ ਦੀ ਸਪਰੇਅ ਜ਼ਰੂਰ ਕਰੋ ਕਿਉਂਕਿ ਛੋਟੇ ਗੁਲਾਬ ਦੇ ਛੋਟੇ ਪਲਾਂਟ 'ਤੇ ਸਭ ਤੋਂ ਜ਼ਿਆਦਾ ਫੰਗਸ ਲੱਗਦੀ ਹੈ। ਇਹ ਦੇਖ ਸਕਦੇ ਹੋ ਤੁਸੀਂ ਦੋਸਤੋ। ਇਹ 2-3 ਚੀਜ਼ਾਂ ਤੁਸੀਂ ਅਪਣਾਓ। ਬਲਾਈਂਡ ਸ਼ੂਟ ਕੱਟਣੀਆਂ ਬਹੁਤ ਜ਼ਰੂਰੀ ਹੈ ਆਪਣੇ ਪਲਾਂਟ ਦੀਆਂ। ਅਗਰ ਤੁਸੀਂ ਬਲਾਈਂਡ ਸ਼ੂਟ, ਇਹ ਦੇਖੋ ਮੈਂ ਇੱਥੋਂ ਬਲਾਈਂਡ ਸ਼ੂਟ ਕੱਟੀ ਹੈ ਤੇ ਨਿਊ ਟਾਹਣੀ ਦੇਖੋ ਨਿਕਲ ਰਹੀਆਂ, ਨਿਊ ਫਲਾਵਰ ਆ ਰਹੇ ਆ, ਦੇਖ ਸਕਦੇ ਹੋ ਤੁਸੀਂ। ਅਗਰ ਤੁਹਾਨੂੰ ਲੱਗਦਾ ਹੈ ਤੁਹਾਡੇ ਪੱਤੇ ਇਸ ਤਰ੍ਹਾਂ ਦੇ ਛੋਟੇ ਪਲਾਂਟ ਦੇ ਖਰਾਬ ਹੋ ਰਹੇ ਹਨ, ਧੱਬੇ ਆ ਰਹੇ ਆ, ਇਹਨਾਂ ਨੂੰ ਵੀ ਤੁਸੀਂ ਤੋੜ ਕੇ ਹਟਾ ਸਕਦੇ ਹੋ ਕਿਉਂਕਿ ਇਸ ਦੇ ਉੱਪਰ ਫੰਗਸ ਲੱਗ ਗਈ ਹੈ। ਇਹ ਦੇਖੋ, ਇਸ ਤਰ੍ਹਾਂ ਠੀਕ ਹੈ ਦੋਸਤੋ। ਤੁਸੀਂ
ਇਹ ਤਰੀਕਾ ਅਪਣਾਓ ਆਪਣੇ ਛੋਟੇ ਪਲਾਂਟ ਦੇ ਲਈ। ਅਗਰ ਨਿਊ ਹੈ ਉਸ ਦੇ ਲਈ ਵੀ, ਅਗਰ ਛੋਟਾ ਪਲਾਂਟ ਹੈ ਉਸ ਦੇ ਲਈ ਵੀ। ਤੁਸੀਂ ਦੇਖੋਗੇ ਕਿ ਤੁਹਾਡੇ ਵੀ ਪਲਾਂਟ 'ਤੇ ਇਸ ਤਰ੍ਹਾਂ ਕਲੀਆਂ ਬਹੁਤ ਜਲਦੀ ਆਉਣ ਲੱਗ ਪੈਣਗੀਆਂ। ਇਹ ਦੇਖ ਸਕਦੇ ਹੋ ਤੁਸੀਂ, ਕਲੀਆਂ ਨਿਕਲ ਰਹੀਆਂ ਹਨ। ਦੋਸਤੋ, ਅਗਰ ਮੇਰੀ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਜਾਂ ਇਨਫੋਰਮੇਟਿਵ ਲੱਗੀ ਹੋਵੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਥੈਂਕ ਯੂ।